दोस्तों जेकर ਤੁਹਾਨੂੰ ਖਾਣਾ ਖਾਂਦੇ ਸਮੇਂ ਜਾਂ वैसे ही ਤੁਹਾਨੂੰ ਹਿਚਕੀ ਲੱਗ ਗਈ, ਤੁਹਾਡੀ ਹਿਚਕੀ नहीं बंद हो रही, बड़ा आसान ਤੇ ਸੌਖਾ ਤਰੀਕਾ ਤੁਹਾਨੂੰ ਦੱਸਣ ਲੱਗਿਆ। 1 ਮਿੰਟ ਤੋਂ ਪਹਿਲਾਂ ਤੁਹਾਡੀ ਹਿਚਕੀ ਠੀਕ ਹੋ ਜਾਏਗੀ। ਜੇਕਰ ਤੁਹਾਨੂੰ ਹਿਚਕੀ ਲੱਗੀ ਹੋਈ ਹੈ ਤਾਂ ਤੁਸੀਂ ਆਪਣਾ ਲੰਮਾ ਸਾਹ ਖਿੱਚ ਲੈਣਾ ਹੈ। ਇਸ ਨੂੰ ਅੰਦਰ ਹੋਲਡ ਕਰਕੇ ਰੱਖਣਾ, ਜਿੰਨੇ ਸਕਿੰਟ ਜਿੰਨੇ ਮਿੰਟ ਤੁਸੀਂ ਹੋਲਡ ਕਰਕੇ ਰੱਖ ਸਕੋ। ਉਸ ਤੋਂ ਬਾਅਦ ਰਿਲੀਜ਼ ਕਰ ਦੇਣਾ ਹੈ। ਪਹਿਲੇ ਤਾਂ ਉਮੀਦ ਹੈ ਜੀ ਪਹਿਲੀ ਵਾਰ 'ਚ ਠੀਕ ਹੋ ਜਾਓਗੇ। ਅਗਰ ਤੁਹਾਨੂੰ ਲੱਗਿਆ ਕਿ ਨਹੀਂ ਫਰਕ ਪਿਆ ਤਾਂ ਇੱਕ ਵਾਰੀ ਰਿਪੀਟ ਫਿਰ ਇਸ ਨੂੰ ਕਰਨਾ, ਮਤਲਬ ਲੰਮਾ ਸਾਹ ਖਿੱਚ ਕੇ ਰੱਖਣਾ, ਤੁਸੀਂ ਹੋਲਡ ਕਰ ਲੈਣਾ, ਰੋਕ ਕੇ ਰੱਖਣਾ ਇਸ ਨੂੰ। ਉਸ ਤੋਂ ਬਾਅਦ ਤੁਸੀਂ ਇਹਨੂੰ ਰਿਲੀਜ਼ ਕਰ ਦੇਣਾ ਹੈ। ਦੂਜੀ ਵਾਰ 'ਚ ਤੁਹਾਡੀ ਜਿਹੜੀ ਹਿਚਕੀ ਲੱਗੀ ਹੋਈ ਹੈ ਬਿਲਕੁਲ ਠੀਕ ਹੋ ਜਾਏਗੀ।